तो जुड़े है सरदार सुखदेव सिंह ढींडसा हो रही और खबरां च ना ढींडसा साहब इन्हां दिनां च क्योंकि नवा अकाली दल का गठन किया गया ऐलान किया इन्होंने कल गए सी दरबार साहब नतमस्तक मत्था टेक के आए उत्थे ते कल असीं गल नहीं सी कर सके तो लो अज फिर उन्हां नाल गलबात करदे आ मेरे नाल ओह लाइन ते ने ढींडसा साहब स्वागत करदे आ सत श्री अकाल नाम हमेशा उपर रहा है अपा तो खैर चलो काम भी किया है साडे तुसी चेयरमैन से बिजली बोर्ड दे अपने उन्होंने दिनों का साथ है सांझ अपनी पुरानी तो तुहानू देखिया सी तुहाडे पोलिटिकल कैरियर नूं मेरा ख्याल है कि बादल साहब नाल जिहड़े लोग अलग हुए मेरा अपना नज़रिया यह है कि बहुत लोग गए ब्रह्मपुरा साहब भी छड़ के गए सिखवा साहब गए समय समय सिर तलवंडी साहब रहे पर जो तुहाडे जान दा सदमा उन्हां नूं लगा है जो अकाली दल नूं यह कह लईए कि जो नुकसान होया है झटका लगा है वह बहुत वड्डा सी तो बादल साहब नूं मेरे ख्याल तुहाडे तों आस नहीं सी कि तुसीं कदी अलग होवोगे लास्ट टाइम अपनी गल होई सी तुसीं दस्सिया सी वी कुछ कारण ऐसे बन गए कि तुसीं इह फैसला कर रहा मन पक्का बना लिया कई भी लगा कि तुसी वापस चले जाओगे काफी अटकल आदि रही कि नहीं तो मना लैन गए पर हूँ दूरिया बदिया बदिया एक की नौबत आ गई कि तुम अपना वखरा अकाली दल बनाना पै गया देखो एक समझ लो एक ना जिन्ना श्रोमणी अकाली दल का सिद्धांत थी वो बिलकुल ही छड़ता एक सुखबीर इस तरह चला रहा जिम्मे एक कंपनी चलाई दी है जी। और उस तो भी वक्री गल होर हो गई के ऐसे फैसले किए गए जेडे कदे भी कोई श्रोमणी अकाली दल नहीं कर सकता और वो फैसले भी कले सुखबीर ने किए है और जिस तरह सरसे वाले ने माफ करना और करा जसदार साहबान तो घरे बुला के वो सारे दुनिया के सामने है फिर बैबल कलां दा बड़ा उसे बंदे मारे गए उन्होंने सानू असी अड होने तक कहते रहे असी लभ रहे हैं बंदे सजा देवांगे होर करांगे वो नहीं होए और उस तो भी अपने हितां लई वरतना शुरू कर दिता जी इन्ने घोटाले शुरू हो गए तुसी देखिया होना है के गुरु नानक साहब साढ़े पांच सौ साल सुल्तानपुर लोधी च एक टेंट से तेरह बारह तेरह करोड़ रुपया खर्चिया उस तो अलावा हूँ रोज एक नवा स्कैंडल आंदा है और यह नहीं हूँ तो होर भी स्कैंडल हो गए हूँ तो इतों रखा भी गुरु ग्रंथ साहब की बेअदबी है गुरु ग्रंथ साहब के स्वरूप ही नहीं पता कितने गए हूँ दसो भी हूँ कोई भी सिख इस तरह गल बर्दाश्त करता सिख छो कोई भी धर्म मन वाला इंसान किसी भी धर्म चो गए वह इस तरह की गल कद बर्दाश्त नहीं कर सकते इस करके मजबूर होके पहला सानू छे हूँ उस तो भी बड़िया बड़िया घुटाले हो रहे हैं जी। अच्छा तुहाडे ते एक दोष उन्होंने लाया सुखबीर होरां ने कि तुहानू राजसभा भेजिया तुहानू जदों तुसीं टिकट मंगी उस जगह तो टिकट दित्ती फिर तुहानू ही नहीं तुहाडे बेटे नूं उन्होंने कहा बार बार कि जिथे भी कहा उंगल रखी असीं प्रायोरिटी दित्ते उन्होंने उत्थों टिकट दित्ती लड़ाया और एडा वड्डा उन्होंने रुतबा दित्ता सरकार दे विच उन्होंने कहा जी असीं कदी उन्हां दी गल मोड़ी नहीं और हुण सानूं इह पिट्ठ 'च छुरा मारिया उन्होंने साडे आ के इह बड़ा माड़ा कीता। पहलां तां इह दस्सो मेरी सिधांतक लड़ाई है मेरी कोई जाति लड़ाई जी सिधांतक लड़ाई लड़न लई चाहे कुछ भी हो नंबर दो मैं कोई मैनू उन्होंने प्रेरित रख के नहीं दिता मैं बड़ी कुर्बानी की पार्टी लिए मेरी भी बहुत बड़ी देन है जी। इस करके नहीं है कि मैनू कोई मेरे ठीक है पार्टी फैसला करती रही तो सानू मिलता रहा तो इस करके करता रहा कि मेरा बहुत बड़ी देन है पार्टी ने या दसो भी देन नहीं है वो ये दसो भी मेरी देन नहीं कोई पार्टी ने मेरे इन कुर्बानियां इन इन जेल इन्ना कुछ हो गया तो जो बाल साहब कितने फसे हुए थे उदों भी उन्हें कदम साढ़े चार पांच बंदों का रोल से सबको पता है और जे ना होंगे तो अज मैं चीफ मिनिस्टर ना हों कि स्टेजा से जाके किया इस करके उन्होंने हूँ ये इस तरह के इल्जाम लाने
ਮੈਨੂੰ ਸੁਖਬੀਰ ਦੱਸ ਦੇ ਉਹਨੇ ਕੋਈ ਪਾਰਟੀ ਲਈ ਕੀ ਕੀਤਾ ਜੀ ਅੱਜ ਤੱਕ, ਇੱਕ ਚੀਜ਼ ਦੱਸ ਦੇ ਵੀ ਉਹਨੇ ਪਾਰਟੀ ਲਈ ਕੀ ਕੀਤਾ। ਜਿਹੜਾ ਇਹ ਕਹਿੰਦਾ ਵੀ ਅਸੀਂ ਦਿੰਦੇ ਰਹੇ, ਉਹਨੂੰ ਪੁੱਛੇ ਵੀ ਤੂੰ ਤੇਰੇ ਪਾਰਟੀ ਨਾਲ ਕੀ ਸੰਬੰਧ ਹੈ, ਤੇਰਾ ਪਾਰਟੀ ਲਈ ਕੀ ਕੀਤਾ ਉਹਨੇ। ਇਸ ਕਰਕੇ ਇਹ ਗੱਲਾਂ ਹੁਣ ਹੋਰ ਕੋਈ ਉਹਨਾਂ ਲੱਭਦਾ ਨਹੀਂ। ਘਬਰਾਹਟ ਚ ਜਦੋਂ ਲੋਕੀ ਹੁਣ ਬਹੁਤ ਦੁਖੀ ਹੋ ਕੇ ਦੁਖੀ ਹੋਏ ਹੋਏ ਲੋਕ ਨੇ, ਉਹਨਾਂ ਨੂੰ ਆਸ ਬੱਝੀ ਹੈ ਕਿ ਸ਼ਾਇਦ ਕੋਈ ਅਸੀਂ ਉਹਦਾ ਇਲਾਜ ਕਰ ਸਕੀਏ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਮੇਰੇ ਖਿਲਾਫ਼, ਪਤਾ ਕੀ ਹੁਣ ਕੀ ਹੋ ਰਿਹਾ ਜੀ, ਕੋਈ ਕਹਿੰਦਾ ਮੈਂ ਕਾਂਗਰਸ ਨਾਲ ਮਿਲਿਆ, ਇਹ ਤਾਂ ਕਹਿੰਦੇ ਜੀ ਕਾਂਗਰਸ ਨਾਲ ਮਿਲਿਆ, ਕੋਈ ਕਹਿੰਦਾ ਮੈਂ ਬੀਜੇਪੀ ਨਾਲ ਮਿਲਿਆ, ਕੋਈ ਕਹਿੰਦਾ ਜੀ ਆਮ ਆਦਮੀ ਪਾਰਟੀ ਨਾਲ ਗੱਲ ਚੱਲ ਰਹੀ ਹੈ। ਇਸ ਕਰਕੇ ਮੇਰੇ ਮਨ ਤੇ ਕੋਈ ਅਸਰ ਨਹੀਂ ਹੈ, ਮੈਂ ਲੋਕਾਂ ਤੇ ਵਿਸ਼ਵਾਸ ਕਰਦਾ ਤੇ ਪਰਮਾਤਮਾ ਤੇ ਵਿਸ਼ਵਾਸ ਕਰਦਾ। ਔਰ ਅਸੀਂ ਕੋਈ ਸੁਧਾਰਕ ਲੜਾਈ ਸ਼ੁਰੂ ਕੀਤੀ ਹੈ, ਸਾਨੂੰ ਕੋਈ ਜਾਤੀ ਕਿਸੇ ਨਾਲ ਲੜਾਈ ਨਹੀਂ ਹੈ। ਮੈਂ ਅੱਜ ਵੀ ਕਹਿੰਦਾ ਸਾਡੀ ਕੋਈ ਜਾਤੀ ਲੜਾਈ ਨਹੀਂ, ਅਸੀਂ ਕੋਈ ਸਿੱਧ ਨਹੀਂ ਬਣਾਉਣੀ, ਸਾਡੀ ਲੜਾਈ ਹੈ ਸੁਧਾਰਕ। ਔਰ ਮੈਂ ਕੱਲ ਗਿਆ ਜੀ, ਮੈਂ ਉੱਥੇ ਹਰਿਮੰਦਰ ਸਾਹਿਬ ਨਤਮਸਤਕ ਹੋਣ ਜੀ, ਹੈਲੋ ਜੀ ਜੀ, ਉੱਥੇ ਉਹਨਾਂ ਨੇ ਜਿਹੜੇ ਉਹਨਾਂ ਦੀ ਉਹ ਬਣਾਈ ਹੋਈ ਹੈ ਨਾ ਟਾਸਕ ਫੋਰਸ, ਪੰਦਰਾਂ ਦਸ ਬਾਰਾਂ ਸਾਡੇ ਪਿੱਛੇ ਲਾਤੇ, ਨਾ ਤਾਂ ਕਿਸੇ ਪ੍ਰੈਸ ਵਾਲੇ ਨੂੰ ਅੰਦਰ ਜਾਣ ਦਿੱਤਾ, ਨਾ ਸਾਡੇ ਬੰਦਿਆਂ ਨੂੰ ਫੋਟੋ ਖਿੱਚਣ ਦੇਣ। ਸਰੂਪੇ ਸਰੂਪੇ ਦਾ ਅੱਡ ਰਹਿ ਗਏ, ਸਰੂਪੇ ਦਾ ਕਿਹਨੇ ਦੇਣੇ ਸੀ, ਸਰੂਪੇ ਤਾਂ ਖੈਰ ਅਸੀਂ ਲੈਣ ਵੀ ਨਹੀਂ ਗਏ, ਤਾਂ ਨਕਮਸਤ ਹੋਣ ਗਏ ਸੀ, ਆਸ਼ੀਰਵਾਦ ਲੈਣ ਗਏ ਸੀ ਗੁਰੂ ਮਹਾਰਾਜ ਜੀ। ਔਰ ਉਹਨਾਂ ਨੇ ਇਸ ਤਰ੍ਹਾਂ ਕੀਤਾ ਜਿਵੇਂ ਬਹੁਤ ਵੱਡੇ ਉਹ ਹੁੰਦੇ ਨੇ ਕਿ ਸਾਨੂੰ ਕਹਿਣ ਜੀ ਤੁਹਾਡੇ ਬੰਦੇ ਵੀ ਨਹੀਂ ਫੋਟੋ ਖਿੱਚ ਸਕਦੇ, ਕੋਈ ਕੈਮਰੇ ਕੈਮਰੇ ਨਹੀਂ ਸੀ ਉਹਨਾਂ ਕੋਲੇ ਆਪਣੇ ਮੋਬਾਈਲ ਤੇ, ਉਹ ਵੀ ਰੋਕਿਆ ਗਿਆ। ਤੇ ਜਦੋਂ ਅੱਗੇ ਹਮੇਸ਼ਾ ਜਦੋਂ ਕੋਈ ਇਹਨਾਂ ਦੇ ਜਾਂਦੇ ਨੇ ਤੇ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹ ਜਿਹੜਾ ਉਹਨਾਂ ਦੇ ਇਨਫੋਰਮੇਸ਼ਨ ਸੈਂਟਰ ਹੈ ਏ ਸੀ ਹੈ ਉੱਥੇ ਬੈਠ ਕੇ ਹੁੰਦੀ ਹੈ, ਲੇਕਿਨ ਉਹਨਾਂ ਨੇ ਉਹਨਾਂ ਨੂੰ ਵੀ ਅੰਦਰ ਨਹੀਂ ਵੜਨ ਦਿੱਤਾ ਪ੍ਰੈਸ ਵਾਲਿਆਂ ਨੂੰ, ਅਸੀਂ ਧੁੱਪੇ ਖੜ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਇੰਨੀਆਂ ਛੋਟੀਆਂ ਗੱਲਾਂ ਤੇ ਆ ਗਏ ਘਬਰਾਹਟ ਚ ਕਿ ਬਹੁਤ ਬਹੁਤ ਛੋਟੀਆਂ ਘਟੀਆਂ ਗੱਲਾਂ ਕਰਨ ਲੱਗ ਗਏ। ਇਸ ਕਰਕੇ ਕੋਈ ਗੱਲ ਨੀ, ਮੈਨੂੰ ਸਾਨੂੰ ਕੋਈ ਪਰਵਾਹ ਨੀ, ਸਾਨੂੰ ਮੈਂ ਵੀ ਕਹਿਣਾ ਚਾਹੁੰਦਾ ਕਿ ਮੈਨੂੰ ਇਹਨਾਂ ਨੇ ਇੱਕ ਚੈਲੰਜ ਕੀਤਾ ਕਿ ਪੈਸਾ ਕਿੱਥੋਂ ਲਿਆਊਗਾ, ਮੈਂ ਕਿਹਾ ਪੈਸੇ ਪੈਸੇ ਕੀ ਵੱਡੀਆਂ ਵੱਡੀਆਂ ਤਾਕਤਾਂ ਲੋਕਾਂ ਨੇ ਸੰਗਤ ਨੇ ਢਾ ਕੇ ਉੱਧਰ ਮਾਰੀਆਂ, ਵੱਡੇ ਵੱਡੇ ਰਾਜ ਪ੍ਰਬੰਧ ਹਾਲਾਤ ਤੁਸੀਂ ਤਾਂ ਕੀ ਦੇ ਹੋ। ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਨੇ, ਛੋਟੀ ਛੋਟੀ ਗੱਲਾਂ ਕਰੀ ਜਾਣ ਦਿਓ ਜੀ, ਮੇਰੇ ਤੇ ਕੋਈ ਅਸਰ ਨੀ ਪੈਂਦਾ, ਮੈਨੂੰ ਲੋਕ ਜਾਣਦੇ ਨੇ ਜੀ ਜੀ ਜੀ। ਟਿਰ ਸਾਹਿਬ ਤੁਸੀਂ ਵੀ ਜਾਣਦੇ ਹੋ ਬਿਲਕੁਲ, 50 ਸਾਲ ਦੀ ਅੱਛਾ ਜਿਹੜੀ ਅਪਰੋਚ ਸੀ ਬਾਦਲ ਸਾਹਿਬ ਦੀ ਉਹ ਬੜੀ ਨਰਮ ਨੀਤੀ ਰਹੀ ਹੈ, ਮਨਾ ਲੈਣਾ ਅਗਲੇ ਨਾਲ ਜਾ ਕੇ ਰੁੱਸੇ ਨੂੰ ਮਨਾ ਕੇ ਲੈ ਆਉਣਾ, ਪਰ ਸੁਖਬੀਰ ਦੀ ਜਿਹੜੀ ਇੱਕ ਸਟਾਈਲ ਆ ਕੰਮ ਕਰਨ ਦਾ, ਉੱਤੋਂ ਹੁਣ ਮਜੀਠੀਆ ਸਾਹਿਬ ਨਾਲ ਉਹਨਾਂ ਦੇ ਰਲ ਗਏ, ਉਹ ਬੜਾ ਇੱਕ ਅਗਰੈਸਿਵ ਜਿਹਾ ਸਟਾਈਲ ਉਹਨਾਂ ਦਾ, ਔਰ ਉਹਦੇ ਕਰਕੇ ਸ਼ਾਇਦ ਜਿਹੜੇ ਪੁਰਾਣੇ ਲੋਕ ਸੀ ਟੁੱਟਦੇ ਜਾ ਰਹੇ ਆ ਪਾਰਟੀ ਨਾਲੋਂ। ਤਾਂ ਤੁਹਾਨੂੰ ਬਾਦਲ ਸਾਹਿਬ ਨੇ ਕੋਈ ਅਪਰੋਚ ਕੀਤਾ ਹੋਵੇ, ਸੁਖਬੀਰ ਨੇ ਤਾਂ ਮੈਨੂੰ ਪਤਾ ਨਹੀਂ ਅਪਰੋਚ ਕੀਤਾ, ਲੇਕਿਨ ਬਾਦਲ ਸਾਹਿਬ ਨੇ ਨਹੀਂ ਤੁਹਾਨੂੰ ਕਈ ਵਾਰੀ ਅਪਰੋਚ ਕੀਤਾ ਹੋਏਗਾ? ਨਹੀਂ, ਮੈਨੂੰ ਜਦੋਂ ਮੈਂ ਛੱਡ ਰਿਹਾ ਸੀ ਉਦੋਂ ਸੁਖਬੀਰ ਬਾਦਲ ਸਾਹਿਬ ਸੁਖਬੀਰ ਨੂੰ ਵੀ ਨਾਲ ਲੈ ਕੇ ਆਏ ਜੀ, ਮੇਰੇ ਕੋਲ ਘੰਟਾ ਬੈਠੇ ਰਹੇ, ਮੈਂ ਉਹਨਾਂ ਨੂੰ ਦੱਸਿਆ ਜੀ ਮੇਰੇ ਸੁਧਾਰਤਕ ਹੈ, ਤੇ ਇਸ ਕਰਕੇ ਮਿਹਰਬਾਨੀ। ਫਿਰ ਸੁਖਬੀਰ ਇਕੱਲਾ ਵੀ ਆਇਆ, ਸੁਖਬੀਰ ਤੇ ਕਹਿੰਦਾ ਵਿਕਰਮ ਇਕੱਲਾ ਆਇਆ, ਫਿਰ ਸੁਖਬੀਰ ਦੇ ਵਿਕਰਮ ਵੀ ਆਏ, ਇਹ ਨਹੀਂ ਹੈ ਕਿ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਮੈਂ ਨਹੀਂ, ਗੱਲ ਸੁਧਾਰਤਕ ਸੀ ਜੀ। ਇਸ ਕਰਕੇ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਨਹੀਂ ਮੇਰਾ ਹੁਣ ਮੈਂ ਨਹੀਂ ਇਹ ਬਰਦਾਸ਼ਤ ਕਰ ਸਕਦਾ, ਮੈਂ ਤੁਹਾਡੇ ਨਾਲ ਨਹੀਂ ਚੱਲ ਸਕਦਾ ਜੀ। ਅੱਛਾ ਟੀਨ ਸਾਹਿਬ, ਜਿਹੜੀ ਆਪਣੀ ਪੰਜਾਬ ਦੀ ਰਾਜਨੀਤੀ ਹੈ, ਖਾਸ ਤੌਰ 'ਤੇ ਜਿਹੜੀ ਸਿੱਖ ਰਾਜਨੀਤੀ ਹੈ, ਪੰਥਕ ਰਾਜਨੀਤੀ ਹੈ, ਉਹਦਾ ਬਹੁਤ ਵੱਡਾ ਧੁਰਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਹੈ, ਤਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ ਵਾਲੀਆਂ ਹੈ, ਔਰ ਬਹੁਤ ਲੋਕ ਇਹ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਨੂੰ ਹਮੇਸ਼ਾ ਹੀ ਮਿਸਯੂਜ਼ ਕੀਤਾ ਜਾਂਦਾ, ਉਹ ਫੰਡ ਨੇ ਉੱਥੇ ਉਹ ਤਾਕਤ ਦਾ ਧੁਰਾ ਹੈ ਜਿਹਦਾ ਗਲਤ ਇਸਤੇਮਾਲ ਹੁੰਦਾ ਰਿਹਾ, ਤਾਂ ਤੁਸੀਂ ਉਹ ਨਵਾਂ ਦਲ ਬਣਾਇਆ, ਕੋਈ ਰਣਨੀਤੀ ਤੈਅ ਕਰ ਰਹੇ ਹੋ? ਸਾਡੀ ਰਣਨੀਤੀ ਇਹ ਹੈ ਕਿ ਅਸੀਂ ਪਹਿਲਾਂ ਅੱਜ ਅਸੀਂ ਤਿੰਨ ਇਕੱਠੀਆਂ ਸ਼੍ਰੋਮਣੀ ਕਮੇਟੀ ਜਿਵੇਂ ਮੈਂ ਗੱਲ ਕਿਹਾ ਸੀ ਲੜਨ ਲਈ, ਤੇ ਦੋ ਸਿਰਫ ਸ਼੍ਰੋਮਣੀ ਕਮੇਟੀ ਲੜਨਗੇ ਤੇ ਉਹ ਪੋਲੀਟੀਕਲ ਨਹੀਂ, ਅਸੀਂ ਪੋਲੀਟੀਕਲ ਵੀ ਲੜਨੇ, ਲੇਕਿਨ ਅਸੀਂ ਹੋਰਾਂ ਨੂੰ ਵੀ ਬੇਨਤੀ ਕਰਾਂਗੇ, ਪੋਲੀਟੀਕਲ ਪਾਰਟੀਆਂ ਨੇ ਬਾਕੀਆਂ ਨੇ ਨਹੀਂ ਲੜਨਾ, ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਦੀਆਂ ਜਿਹੜੀਆਂ ਵੋਟਾਂ ਨੇ ਉਹ ਵੀ ਪਾਉਣ, ਤਾਂ ਕਿ ਬਾਦਲਾਂ ਨੂੰ ਹਮੇਸ਼ਾ ਇਹਦੇ ਕੰਟਰੋਲ ਚੋਂ ਕੱਢਿਆ ਜਾਵੇ। ਉਹਨਾਂ ਨੇ ਜਿੰਨੀ ਮਿਸਯੂਜ਼ ਇਹਦੀ ਕੀਤੀ ਹੈ ਅੱਜ ਤੱਕ ਕਦੇ ਸੋਚਿਆ ਵੀ ਨਹੀਂ ਜਾ ਸਕਦਾ, ਜਿੰਨੇ ਹੁਣ ਸਕੈਂਡਲ ਹੋ ਰਹੇ ਨੇ ਕਦੇ ਕਦੇ ਬੰਦਾ ਸੋਚ ਵੀ ਨਹੀਂ ਸਕਦਾ, ਜਿਹੜੇ ਗੁਰੂ ਘਰਾਂ ਦੀ ਇੰਨੀ ਬੇਅਦਬੀ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ ਰੋਜ਼ ਹੁੰਦੀਆਂ ਨੇ,
ਔਰ ਉਸ ਉਹਨਾਂ ਨੂੰ ਕਦੇ ਲੋਕੀ ਮਾਫ਼ ਨਹੀਂ ਕਰ ਸਕਦੇ ਜੀ, ਕਦੇ ਵੀ ਮਾਫ਼ ਨਹੀਂ ਕਰਨਗੇ ਮੇਰੇ ਸੈਨੀ ਸਾਹਿਬ ਤੋਂ ਨਿਕਲਣ ਦਾ। ਤੁਸੀਂ ਮੰਗ ਕਰੋਗੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਜਲਦੀ ਕਰਵਾਈਆਂ ਜਾਣ ਹੁਣ? ਹਾਂ ਬਿਲਕੁਲ ਕਰ ਰਹੇ ਹਾਂ ਜੀ, ਅਸੀਂ ਲਿਖ ਕੇ ਵੀ ਭੇਜ ਰਹੇ ਹਾਂ। ਅੱਛਾ ਜੀ, ਤੇ ਕੋਸ਼ਿਸ਼ ਕਰਾਂਗੇ, ਬੇਨਤੀ ਸਾਰੀਆਂ ਨਾਲ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ, ਹੋਮ ਮਿਨਿਸਟਰ ਨੂੰ ਬੇਨਤੀ, ਮਿਨਿਸਟਰ ਸਾਹਿਬ ਨੂੰ ਕੋਸ਼ਿਸ਼ ਕਰਾਂਗੇ, ਪਰ ਕਿਉਂਕਿ ਕੋਰੋਨਾ ਕਰਕੇ ਮਿਲਣਾ ਜੁਲਣਾ ਬੰਦ ਕੀਤਾ ਹੋਇਆ ਜੀ, ਇਸ ਕਰਕੇ ਸ਼ਾਇਦ ਉਹ ਲੇਟ ਹੋ ਜਾਏ। ਅੱਛਾ, ਪੰਜਾਬ ਦੀਆਂ ਚੋਣਾਂ ਤੇ ਜੇ ਸਮਾਂ ਤੇ ਹੈ ਤੁਹਾਨੂੰ, ਨੋ ਡਾਊਟ ਸਮਾਂ ਵੀ ਮਿਲ ਗਿਆ, ਬਲਕਿ ਅੱਛਾ ਹੋ ਜਾਏਗਾ ਕਿ ਤੁਹਾਨੂੰ ਸਮਾਂ ਮਿਲ ਗਿਆ ਆਪਣੀ ਰਣਨੀਤੀ ਤਿਆਰ ਕਰਨ ਦੇ ਲਈ, ਕੀ ਤੁਸੀਂ ਸੋਚਦੇ ਹੋ ਕਿ ਕੁਝ ਹੋਰ ਲੋਕ ਤੁਹਾਡੇ ਨਾਲ ਆ ਜਾਣ? ਕਿਹੜਾ ਲੋਕਾਂ ਦਾ ਤੁਸੀਂ ਟੇਕ ਰੱਖ ਰਹੇ ਹੋ ਕਿ ਉਹ ਅਗਰ ਨਾਲ ਆ ਜਾਣ ਤੁਹਾਨੂੰ ਸਟਰੈਂਥ ਮਿਲੇਗੀ? ਕਿਉਂਕਿ ਇੱਕ ਗੱਲ ਪੱਕੀ ਹੈ ਜਿੰਦਰ ਸਾਹਿਬ, ਅਸੀਂ ਦੇਖਦੇ ਆਏ ਹਾਂ ਕਿ ਅਕਾਲੀ ਦਲ ਦਾ ਬਦਲ ਵਾਸਤੇ ਬੜੇ ਦਲ ਆਏ ਹੈ, ਰਵਿੰਦਰ ਸਿੰਘ ਵਾਲਾ ਆ ਗਿਆ, ਅਕਾਲੀ ਦਲ 1926 ਪਤਾ ਨਹੀਂ 1920 ਆਇਆ, ਸਮੇਂ ਸਮੇਂ ਸਿਰ ਕੋਸ਼ਿਸ਼ ਸਾਰਿਆਂ ਨੇ ਕੀਤੀ ਪਰ ਕੋਈ ਬਦਲ ਲਿਆ ਨਹੀਂ ਸਕੇ, ਔਰ ਉਹ ਅਖੀਰ ਨੂੰ ਫਿਰ ਉਹ ਜਾ ਕੇ ਜਾਂਦੇ ਰਲ ਗੱਡ ਹੋ ਜਾਂਦੇ ਰਹੇ ਦੁਬਾਰਾ ਤੋਂ ਬਾਦਲ ਸਾਹਿਬ ਦੇ ਨਾਲ। ਸੋ ਤੁਸੀਂ ਅਗਰ ਇਹਨੂੰ ਸਸਟੇਨ ਕਰਨਾ, ਅਗਰ ਇਹਨੂੰ ਮਜ਼ਬੂਤ ਕਰਨਾ ਤੇ ਕੋਈ ਨਾ ਕੋਈ ਤੁਸੀਂ ਰਣਨੀਤੀ ਤੇ ਫਿਰ ਤੈਅ ਕਰੋਗੇ? ਰਣਨੀਤੀ ਅਸੀਂ ਪ੍ਰੋਗਰਾਮ ਤਾਂ ਦੇ ਦਿੱਤਾ ਸੀ, ਪੰਜਾਬ IGPC, ਸ਼੍ਰੋਮਣੀ ਅਕਾਲੀ ਦਲ ਔਰ ਪੰਜਾਬ ਦੇ ਹਿੱਤ, ਇਹ ਸਾਰੀਆਂ ਗੱਲਾਂ ਲਈ ਅਸੀਂ ਬਚਨਬਾ ਤਾਂ ਅਸੀਂ 15-16 ਨੁਕਤਾ ਨਿਕਤੀ ਪ੍ਰੋਗਰਾਮ ਦਿੱਤਾ, ਉਦੋਂ ਉਹਦੇ ਪੂਰੇ ਉਤਰਾਂਗੇ ਜੀ। ਪੰਜਾਬ ਦੇ ਨੌਜਵਾਨ ਨੂੰ ਵੀ ਤਿਆਰ ਕਰਾਂਗੇ ਵੀ ਤੁਹਾਡਾ ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਨੂੰ ਬਚਾਓ, ਅਸੀਂ ਤਾਂ ਆਪਣੀਆਂ ਉਮਰਾਂ ਖਾਈ ਬੈਠੇ, ਆਓ ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਇਸੇ ਤਰ੍ਹਾਂ ਜਿਹੜੇ ਪਿਛਲੇ ਲੋਕ ਨੇ, ਚਾਹੇ ਅਸੀਂ ਨੇ ਚਾਹੇ ਪਿਛਲੇ ਜਾਤਾਂ ਨੇ, ਉਹਨਾਂ ਨੂੰ ਕਿਹਾ ਵੀ ਤੁਹਾਡੇ ਲਈ ਅਸੀਂ ਨਾਲ ਖੜੇ ਹਾਂ, ਕਿਸਾਨਾਂ ਦੀ ਜਦੋਂ ਜਹਿਦ ਵਿੱਚ ਅਸੀਂ ਹਮੇਸ਼ਾ ਨਾਲ ਰਹਾਂਗੇ, ਕੋਈ ਵੀ ਐਸਾ ਤਬਕਾ ਨਹੀਂ ਹੈ, ਮੁਲਾਜ਼ਮਾਂ ਦੀ ਜਦੋਂ ਜਹਿਦ 'ਚ ਨਾਲ ਰਹਾਂਗੇ, ਕੋਈ ਵੀ ਐਸਾ ਤਬਕਾ ਨਹੀਂ ਹੈ ਜਿਹਦੇ ਨਾਲ ਅਸੀਂ ਨਾ ਖੜੀਏ, ਅਸੀਂ ਵਾਅਦੇ ਕੀਤੇ ਨੇ ਲੋਕਾਂ ਨਾਲ ਉਹ ਵਾਅਦੇ ਪੂਰੇ ਕਰਾਂਗੇ, ਅਸੀਂ ਉਹ ਕੋਸ਼ਿਸ਼ ਕਰਾਂਗੇ ਕਿ ਉਹ ਵਾਅਦੇ ਅਸੀਂ ਪੂਰੇ ਉਤਰ ਸਕੀਏ। ਅੱਛਾ, ਇੱਕ ਲਾਸਟ ਸਵਾਲ ਮੇਰਾ, ਜਾਂਦੇ ਜਾਂਦੇ ਆਰਡੀਨੈਂਸ ਦਾ ਬੜਾ ਚੱਕਰ ਪਿਆ ਹੋਇਆ ਹੈ ਔਰ ਬਾਰ ਬਾਰ ਪ੍ਰੈਸ਼ਰ ਹੈ ਹਰਸਿਮਰਤ ਬਾਦਲ ਦੇ ਉੱਤੇ, ਸੁਖਬੀਰ ਬਾਦਲ ਹੋਰਾਂ ਤੇ, ਕਿ ਤੁਸੀਂ ਕਿਉਂ ਨਹੀਂ ਅਲੱਗ ਹੋ ਜਾਂਦੇ ਸਰਕਾਰ ਤੋਂ, ਉਹ ਨਹੀਂ ਹੋ ਰਹੇ? ਉਧਰ ਮਜੀਠੀਆ ਸਾਹਿਬ ਨੇ ਤੇ ਕਹਿ ਦਿੱਤਾ ਕਿ ਜੇ ਉਹਨਾਂ ਨੇ ਵਾਪਸ ਨਾ ਲਿਆ ਤੇ ਅਸੀਂ ਇੱਕ ਮਿੰਟ ਲਾਵਾਂਗੇ, BJP ਛੱਡ ਵੀ ਸਕਦੇ ਹਾਂ, ਜਿਹੜੀ ਕਿ ਬਾਦਲ ਸਾਹਿਬ ਕਹਿੰਦੇ ਰਹੇ ਕਿ 9 ਮਾਸ ਦਾ ਰਿਸ਼ਤਾ ਹੈ, ਕਦੇ ਟੁੱਟੇਗਾ ਹੀ ਨਹੀਂ, ਔਰ ਮਜੀਠੀਆ ਸਾਹਿਬ ਕਹਿ ਰਿਹਾ ਕਿ ਕੋਈ ਵੱਡੀ ਗੱਲ ਨਹੀਂ, ਅਸੀਂ ਨੌਬਤ ਆ ਗਈ ਤੇ ਅਸੀਂ ਛੱਡਣ ਨੂੰ ਤਿਆਰ ਹਾਂ BJP ਨੂੰ, ਐਸੇ ਸਮੇਂ ਦੇ ਵਿੱਚ ਤੁਹਾਡਾ ਕੋਈ ਆਉਣ ਵਾਲੇ ਸਮੇਂ 'ਚ BJP ਨਾਲ ਕੋਈ ਸਮਝੌਤਾ ਹੋ ਸਕੇ, ਜਾਂ ਕਿਵੇਂ ਤੁਸੀਂ ਪੰਜਾਬ ਦੇ ਵਿੱਚ ਅਗਰ ਰਣਨੀਤੀ ਤਿਆਰ ਕਰੋਗੇ ਤੇ BJP ਨੂੰ ਮਨਫੀ ਨਹੀਂ ਕੀਤਾ ਜਾ ਸਕਦਾ ਅਕਾਲੀ, ਤੇ ਇਹਦੇ ਵਾਸਤੇ ਹੋਰ ਕੋਈ ਤੀਜੀ ਧਿਰ ਨੂੰ ਬਣਾਉਣ ਲਈ ਕੋਈ ਪੋਸੀਬਿਲਿਟੀ ਹੈ ਇਸ ਤਰ੍ਹਾਂ ਦੀ? ਦੇਖੋ, ਗੱਲ ਇਹ ਹੈ ਜੋ ਪੰਜਾਬ ਦੇ ਖਿਲਾਫ ਕੋਈ ਵੀ ਕਰੇਗਾ ਉਹਦੇ ਤਾਂ ਅਸੀਂ ਉਹਨਾਂ ਦਾ ਗੱਲਾਂ ਦਾ ਤਾਂ ਅਸੀਂ ਡਟ ਕੇ ਵਿਰੋਧ ਕਰਨਾ ਹੀ ਕਰਨਾ, ਕਿਉਂਕਿ ਸਭ ਤੋਂ ਪਹਿਲਾਂ ਸਾਨੂੰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਹੈ, ਔਰ ਦੂਸਰਾ ਇਹ ਜੇ ਪੰਜਾਬ ਦੇ ਹਿੱਤਾਂ ਲਈ ਕੋਈ ਵੀ ਹੁੰਦੇ, ਜਿਵੇਂ ਹੁਣ ਆਰਡੀਨੈਂਸ ਆਏ ਨੇ, ਅਸੀਂ ਡਟ ਕੇ ਵਿਰੋਧ ਕੀਤਾ ਔਰ ਕਿਸਾਨਾਂ ਨੂੰ ਕਿਹਾ ਵੀ ਵੀਰੋ ਅਸੀਂ ਤੁਹਾਡੇ ਨਾਲ ਖੜੇ ਹਾਂ, ਜਿਸ ਤਰ੍ਹਾਂ ਕਹੋਗੇ ਅਸੀਂ ਤੁਹਾਡੇ ਨਾਲ ਲੜਾਈ 'ਚ ਵੀ ਹਿੱਸਾ ਪਾਵਾਂਗੇ ਜੀ। ਇਸ ਕਰਕੇ ਇਹ ਨਹੀਂ ਹੈ ਕਿ ਪੰਜਾਬ ਦੇ ਹੱਕ ਵਿੱਚ ਤਾਂ ਹਮੇਸ਼ਾ ਅਸੀਂ ਖੜਾਂਗੇ, ਚਾਹੇ ਕੋਈ ਵੀ ਹੋਵੇ, ਸਾਡੇ ਲਈ ਕੋਈ ਸਰਕਾਰ ਹੋਵੇ, ਕੁਛ ਹੋਵੇ, ਪੰਜਾਬ ਦੇ ਹੱਕਾਂ ਨੂੰ ਨਹੀਂ ਛੱਡਿਆ ਜਾ ਸਕਦਾ ਜੀ। ਅੱਛਾ, ਬ੍ਰਹਮਪੁਰਾ ਸਾਹਿਬ ਦੇ ਬਾਰੇ ਅਟਕਲਾਂ ਲੱਗ ਰਹੀਆਂ ਕਿ ਵਾਪਸ ਜਾ ਸਕਦੇ ਹੈ, ਤੁਹਾਡੇ ਨਾਲ ਆਉਣ ਨੂੰ ਤਿਆਰ ਨੇ? ਉਹ ਤੁਹਾਨੂੰ ਕਹਿੰਦੇ ਸੀ ਕਿ ਤੁਸੀਂ ਆ ਜਾਓ, ਤੁਹਾਨੂੰ ਪ੍ਰਧਾਨ ਬਣਾ ਦਿੰਦੇ ਹਾਂ ਆਪਣੇ ਦਲ ਦਾ, ਟਕਸਾਲੀ ਦਾ, ਤੁਸੀਂ ਕਿਹਾ ਕਿ ਨਹੀਂ ਤੁਸੀਂ ਆਪਣਾ ਵੱਖਰਾ ਦਲ ਸ਼ੁਰੂ ਕੀਤਾ ਹੈ, ਤੋ ਉਹ ਬਜਨਾਲਾ ਸਾਹਿਬ ਵਾਪਸ ਚਲੇ ਗਏ, ਸੇਖਵਾ ਸਾਹਿਬ ਤੁਹਾਡੇ ਨਾਲ ਆ ਗਏ, ਬ੍ਰਹਮਪੁਰਾ ਸਾਹਿਬ ਬਾਰੇ ਕੋਈ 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 ਜਾਣਕਾਰੀ ਦਿਓ। ਦੇਖੋ, ਮੇਰੀ ਤਾਂ ਜੀ, ਮੈਨੂੰ ਉਹਨਾਂ ਨੇ ਆਫਰ ਕੀਤਾ ਸੀ ਜੀ, ਕੋਈ ਦੋ ਰਾਇ ਨਹੀਂ ਕਿ ਆਓ ਤੁਸੀਂ ਟਕਸਾਲੀ ਦਾ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਟਕਸਾਲੀ ਦਾ ਮੇਰੇ ਵਰਕਰ ਨਹੀਂ ਮੰਨਦੇ, ਉਹ ਕਹਿੰਦੇ ਸੀ ਵੀ ਨਵੇਂ ਆਪਾਂ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਜੀ, ਔਰ ਇਸ ਕਰਕੇ ਟਕਸਾਲੀ ਬੜੀ ਲੰਮੇ ਦਿਨ ਬਣਾਇਆ, ਉਹ ਚੱਲ ਨਹੀਂ ਸਕਿਆ ਜੇ, ਤੇ ਆਪਾਂ ਨਵੀਂ ਬਣਾਈ। ਮੈਂ ਉਹਨਾਂ ਨੂੰ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਆਫਰ ਕੀਤਾ, ਪਰ ਆਓ ਤੁਸੀਂ ਬਣ ਜਾਓ, ਜਾਂ ਫਿਰ ਮੈਂ ਪ੍ਰਧਾਨ ਬਣਨਾ, ਵਰਕਰ ਚੁਣਨਗੇ, ਜੇ ਮੈਨੂੰ ਚੁਣਦੇ ਨੇ ਤੁਸੀਂ ਸਰਪ੍ਰਸਤ ਬਣ ਕੇ ਸਾਡੀ ਨਾਲ ਚੱਲੋ ਜੀ। ਲੇਕਿਨ ਉਹਨਾਂ ਦਾ ਆਈਡੀਆ ਰਿਹਾ, ਕਹਿੰਦੇ ਮੈਂ ਆਪਣੀ ਪਾਰਟੀ ਤੋੜਨੀ ਕਿਸੇ ਵੀ ਕੀਮਤ ਤੇ, ਤੇ ਉਸ ਤੇ ਫਿਰ ਉਹਨਾਂ ਦੇ ਸਾਥੀ ਗਏ ਉਹਨਾਂ ਕੋਲ ਸਾਰੇ ਮਿਲ ਕੇ, ਉਹਨਾਂ ਨੇ ਵੀ ਇਹੀ ਗੱਲ ਕਹੀ ਜੋ ਮੈਂ ਕਹਿਣਾ, ਪਰ ਉਹ ਫਿਰ ਨਹੀਂ ਮੰਨੇ, ਤੇ ਉਹਨਾਂ ਨੇ ਆ ਕੇ 5 ਹੈਗੇ ਸੀ ਕੋਰ ਕਮੇਟੀ ਦੇ ਮੈਂਬਰ ਸਨੇ ਪ੍ਰਧਾਨ ਦੇ, ਉਹ ਚਾਰੇ ਮੇਰੇ ਕੋਲ ਆਏ, ਚਾਰਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਚੱਲਾਂਗੇ, ਸਾਡੀ ਗੱਲ ਨਹੀਂ ਮੰਨਦੇ। ਸ਼੍ਰੀ ਵੀਰ ਦਵਿੰਦਰ ਸਿੰਘ ਵੀ ਨੇ,
ਔਰ ਆਪਣਾ ਸੇਖਵਾ ਸਾਹਿਬ ਨੇ ਜਹਿਦਾਰ ਬਟਾਲੀ ਸੀ, ਆਪਣਾ ਬੱਬੀ ਬਾਜੂ ਸੀ, ਚਾਰੇ ਉਹਦੀ ਕੋਰ ਕਮੇਟੀ ਦੇ ਮੈਂਬਰ ਸੀ। ਤੇ ਮੈਂ ਜਾਣ ਤੋਂ ਇੱਕ ਦਿਨ ਜਿਦਨ ਸੱਤ ਨੂੰ ਗਿਆ, ਸਾਡੀ ਪਾਰਟੀ ਮੀਟਿੰਗ ਹੋਣੀ ਸੀ, ਮੈਂ 6 ਦੀ ਸ਼ਾਮ ਨੂੰ PGI ਚ ਉਹਨਾਂ ਨੂੰ ਮਿਲ ਕੇ ਵੀ ਗਿਆ ਜੀ। ਤੇ ਲੇਕਿਨ ਪਤਾ ਨੀ ਮੇਰੇ ਖਿਲਾਫ਼ ਕਿਉਂ ਬੋਲੀ ਜਾਂਦੇ ਨੇ, ਮੈਨੂੰ ਤਾਂ ਆਪਣੀ ਹੈ, ਪਰ ਮੈਂ ਫਿਰ ਵੀ ਅਪੀਲ ਹੀ ਕਰਦਾ ਭਰਾ ਨੇ ਸਾਡੇ ਕਿ ਆਓ ਆਪਾਂ, ਅਜੇ ਵੀ ਵਕਤ ਹੈ ਕਿ ਆਓ ਆਪਾਂ ਸਾਰੇ ਇਕੱਠੇ ਮਿਲ ਕੇ ਕਰੀਏ। ਬਾਕੀ ਜਿਹੜੇ ਧੜੇ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਮੈਂ ਕਿ ਆਓ ਆਪਾਂ ਇਕੱਠੇ ਲੜੀਏ ਔਰ ਪੰਜਾਬ ਨੂੰ ਬਚਾਈਏ, ਔਰ ਜਿਹੜੇ ਪੰਜਾਬ ਦੇ ਜਾਂ ਧਰਮ ਦੇ ਔਰ ਜਾਂ ਆਪਣੀ ਪਾਰਟੀ ਦੇ ਖਿਲਾਫ਼ ਚੱਲਦੇ ਨੇ ਉਹਨਾਂ ਨੂੰ ਬਚਾਈਏ। अच्छा, कुछ बंदे ऐसे होणगे जिहड़े नाराज़ बैठे आ अकाली दल बादल दे विच, सुखबीर बादल दा नाल जां मजीठिया साहब नाल, जिहड़े नहीं खुश अंदरों अंदर महसूस करदे आ कि साह घुट रहा है, कोई है तुहाडे नाल संपर्क च आ रहे आ जां तुहाडी कोई रणनीति होवे उहनां नूं लिआउण दी अपने नाल? ਬੜੇ ਆ ਰਹੇ ਨੇ ਜੀ, ਆ ਕੇ ਬੜੇ ਆ ਰਹੇ ਨੇ, ਕੋਈ ਕਾਂਗਰਸ ਚੋਂ ਆ ਰਿਹਾ, ਕੋਈ ਅਕਾਲੀ ਦਲ ਚੋਂ ਆ ਰਿਹਾ, ਕੋਈ ਘਰੇ ਬੈਠੇ ਸ਼ੋਅ ਆ ਰਹੇ ਨੇ। ਉਹ ਤਾਂ ਤੁਹਾਨੂੰ ਸੈਨੀ ਸਾਹਿਬ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਹੁਣ ਇੱਕ ਤਾਂ ਕਰੋਨਾ ਕਰਕੇ, ਇੱਕ ਗਰਮੀ ਕਰਕੇ, ਮੇਰੀ ਉਮਰ ਦਾ ਵੀ ਹੈ, ਨਹੀਂ ਤਾਂ ਮੈਨੂੰ ਤਾਂ ਰੋਜ਼ ਕਹਿੰਦੇ ਨੇ ਵੀ ਸਾਡੇ ਵੀ ਆਓ। ਅਸੀਂ ਹੁਣ ਕੱਲ੍ਹ ਵੀ ਮੈਂ ਪਟਿਆਲੇ ਜਾ ਰਿਹਾ, 13 ਨੂੰ ਫਿਰ ਸਮਾਣੇ ਜਾ ਰਿਹਾ, ਇਸ ਤਰ੍ਹਾਂ ਔਖਾ ਸੌਖਾ ਮੈਂ ਫਿਰ ਵੀ ਜਾ ਹੀ ਰਿਹਾ ਜੀ, ਇੱਕ ਦੋ ਦਿਨ ਵਿੱਚ ਪਾ ਲੈਂਦਾ ਤੇ ਫਿਰ ਜਾਇਆ ਆਉਣਾ। ਔਰ ਮੈਨੂੰ ਅੱਜ ਫਾਜ਼ਿਲਕਾ ਤੋਂ ਅਬੋਹ ਤੋਂ ਟੈਲੀਫੋਨ ਆਏ ਵੀ ਸਾਡੇ, ਮੈਂ ਕਿਹਾ ਤੁਸੀਂ ਇੱਥੇ ਆਓ ਤੇ ਫਿਰ ਆਪਾਂ ਬਣਾਉਣਾ ਪ੍ਰੋਗਰਾਮ, ਕੋਈ ਐਸਾ ਜਗ੍ਹਾ ਨਹੀਂ। ਕੱਲ੍ਹ ਮੈਂ ਅੰਮ੍ਰਿਤਸਰ ਗਿਆ ਤੇ ਇੰਨੇ ਲੋਕਾਂ ਨੇ ਮਾਨ ਆਦਰ ਕੀਤਾ, ਇੱਕ ਥਾਂ ਚਾਹ ਪੀਣੀ ਸੀ, ਚਾਰ ਥਾਂ ਤੇ ਚਾਹ ਪੀਣੀ ਪਈ, ਇਸ ਕਰਕੇ ਹਰ ਥਾਂ ਹਰ ਚੀਜ਼ ਉੱਥੇ ਆਪਣਾ ਚੀਫ ਖਾਲਸਾ ਦੀਵਾਨ ਹੈ 1902 'ਚ ਬਣਿਆ ਸੀ, ਉਹਦੇ ਸਾਰੀ ਕਮੇਟੀ ਨੇ ਪ੍ਰਧਾਨ ਦੇ ਘਰ ਆ ਕੇ ਮੈਨੂੰ ਸਨਮਾਨ ਦਿੱਤਾ, ਹੋਰ ਵੀ ਬੜੇ ਲੋਕਾਂ ਨੇ ਕੀਤੇ। ਸਰਦਾਰ ਹਰਬੰਸ ਸਿੰਘ ਹੁੰਦੇ ਸੀ ਘੁੰਮਣ, ਉਹਦੇ ਲੜਕੇ ਜਿਵੇਂ ਉਹਨਾਂ ਨੇ ਉਹ ਆਪਣਾ ਸੀਗੇ ਸ਼੍ਰੋਮਣੀ ਸੋਰੀ ਸਿੱਖ ਸ਼੍ਰੋਮਣੀ ਫੈਡਰੇਸ਼ਨ ਦੇ ਜੀ, ਉਹਨਾਂ ਦੇ ਘਰ ਵੀ ਚਾਹ ਪੀ ਕੇ ਆਇਆ। ਇਸ ਕਰਕੇ ਬਹੁਤ ਜਗ੍ਹਾ ਤੇ ਅਸੀਂ ਕਿਹਾ, ਬਾਕੀ ਹੈ ਹੁਣ ਲੋਕ ਦੁਖੀ ਰਹੇ ਉਹਨਾਂ ਤੋਂ ਔਰ ਉਹਨਾਂ ਦਾ ਬਦਲ ਦੇਖਣਾ ਚਾਹੁੰਦੇ ਆ। ਬਾਕੀ ਹੁਣ ਗੁਰੂ ਤੇ ਅਸੀਂ ਤਾਂ ਲੜਾਈ ਲੜਨੀ ਗੁਰੂ ਤੇ, ਬਾਕੀ ਰਿਜ਼ਲਟ ਤਾਂ ਗੁਰੂ ਨੇ ਦੇਣਾ। ਬਹੁਤ ਬਹੁਤ ਸ਼ੁਕਰੀਆ ਢਿੰਦ ਸਾਹਿਬ, ਆਪਣੀ ਸਿਹਤ ਦਾ ਵੀ ਖਿਆਲ ਰੱਖੋ, ਔਰ ਬਹੁਤ ਬਹੁਤ ਧੰਨਵਾਦ। ਔਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਬੜੇ ਅਕਾਲੀ ਦਲ ਬਣੇ ਹੈ ਲੇਕਿਨ ਸਸਟੇਨ ਨਹੀਂ ਕਰ ਸਕੇ, ਕੋਈ ਨਾ ਕੋਈ ਕਾਰਨ ਆਉਂਦਾ ਰਿਹਾ, ਤਾਂ ਹੁਣ ਪੰਜਾਬ ਨੂੰ ਲੋੜ ਹੈ ਇਸ ਵੇਲੇ ਬਦਲ ਦੀ। ਔਰ ਦੇਖੋ ਤੁਸੀਂ ਨਵਾਂ ਇੱਕ ਇਹ ਬੜਾ ਵੱਡਾ ਇੱਕ ਇਨੀਸ਼ੀਏਟਿਵ ਲਿਆ, ਔਰ ਤੁਹਾਡੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਵੀ ਗੱਲਬਾਤ ਕਰਦੇ ਰਹਾਂਗੇ ਸਾਹਿਬ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇਹ ਸਨ ਸਰਦਾਰ ਸੁਖਦੇਵ ਸਿੰਘ ਢੀਂ, ਕਹਿ ਰਹੇ ਆ ਕਿ ਉਹਨਾਂ ਨੂੰ ਅਕਾਲੀ ਦਲ ਬਾਦਲ 'ਚੋਂ ਵੀ ਕਈ ਲੋਕ ਅਪਰੋਚ ਕਰ ਰਹੇ ਆ। ਤਾਂ ਜਿਸ ਤਰ੍ਹਾਂ ਮੈਂ ਬਾਰ ਬਾਰ ਕਹਿ ਰਿਹਾ ਕਿ ਅਕਾਲੀ ਦਲ ਰਵਿੰਦਰ ਸਿੰਘ ਬਣਿਆ, ਅਕਾਲੀ ਦਲ 1920 ਬਣਿਆ, ਅਸੀਂ ਬੜੇ ਅਕਾਲੀ ਦਲ ਦੇਖਿਆ, ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣਾ ਅਕਾਲੀ ਦਲ ਬਣਾਇਆ, ਲੇਕਿਨ ਸਮੇਂ ਦੇ ਨਾਲ ਨਾਲ ਉਹ ਸਾਰੇ ਹੀ ਜਿਹੜੇ ਆ ਉਹ ਅਲੋਪ ਹੁੰਦੇ ਗਏ। ਤਾਂ ਦੇਖਣਾ ਹੋਵੇਗਾ ਕਿ ਇਹ ਅਕਾਲੀ ਦਲ ਜਿਹੜਾ ਨਵਾਂ ਬਣਾਇਆ ਇਹਨਾਂ ਨੇ ਕਿੰਨਾ ਕੁ ਮਜ਼ਬੂਤੀ ਨਾਲ ਚੱਲਦਾ, ਕਿੰਨਾ ਕੁ ਸਟਰੋਂਗ ਹੁੰਦਾ, ਇਹ ਸਮਾਂ ਦੱਸੇਗਾ। ਕਿਉਂਕਿ ਚੈਲੇਂਜ ਇਹਨਾਂ ਸਾਹਮਣੇ ਦੋ ਨੇ, ਇੱਕ ਤਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਔਰ ਦੂਜੀਆਂ ਫਿਰ ਪੰਜਾਬ ਦੀਆਂ ਚੋਣਾਂ।